ਘਰ ਦੇ ਤੈਨੂੰ
ਠੀਕ ਆ।
ਕੋਈ ਨਾ ਸਹੀ ਸਾਨੂੰ ਭੁੱਖ ਨਹੀਂ ਲੱਗਦੀ ਅਸੀਂ ਕਿਹੜੇ ਇਨਸਾਨ ਆ ਖਾਣੀਆਂ ਯਾਰ ਇਹ ਮੁਕੰਮਲ ਕਰਨ ਲਿਆ ਰੋਟੀ ਖਾਣੇ ਆ ਸਾਨੂੰ ਸਾਡੇ ਕੋਈ ਨਹੀਂ ਜ਼ਰੂਰਤ ਪਈ ਮੈਂ ਨਹੀਂ ਆ खाने का टाइम अपना ही आज मैं ले जाना घर यही मसला कट देंगे मेरा मुंह से बस कर दे चल आ तो सही पैंट का डीजल है वो तो पैंट का मैं
ਹਾਂ ਟੈਂਕੀ ਦੇ ਨਾਲ ਇਧਰ ਆ ਜਾਓ